खबर जंडियाला गुरु से। जंडियाला गुरु थाने द्वारा 6 बैटरी चोरों को पुलिस ने किया काबू। चेकिंग के दौरान गश्त पर निकली थी पुलिस। गुप्त सूचना के आधार पर मारुति सुजुकी एसटीएम गाड़ी में टावरों की बैटरियां रखकर घूम रहे थे युवक को पकड़ा और बैटरियां रात को गांव पंडोरी गोहला जिला तरन तारण से बता दें कि चोरी की गई थी जो कि आगे किसी को बेचने की फिराक में थे। पुलिस ने चोरों को 20 बैटरियां सहित दबोच लिया और पुलिस ने चोरी का मामला दर्ज कर आगे की कार्रवाई शुरू कर दी है। प्राइम टीवी न्यूज चैनल के लिए जंडियाला गुरु से प्रगट सिंह की एक खास रिपोर्ट। सबका सरपंच का मामला सामने आया हुआ बैटरियां चोरी ने की मामला है ते केवे पता लग गया ਇਸ ਵਿੱਚ ਕੱਲ੍ਹ 5 ਤਰੀਕ ਨੂੰ ਸਵੇਰੇ 4 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ 6 ਬੰਦਿਆਂ ਦਾ ਗੈਂਗ ਹੈ ਇਹ ਲੁਟਾਪਾ ਅਤੇ ਪਲੱਸ ਜਿਹੜੇ ਟਾਵਰ ਨੇ ਵੱਡੇ ਉਹਨਾਂ ਦੇ ਬੈਟਰੀ ਲਾ ਕੇ ਜਾਂ ਇਹਨਾਂ ਦੇ ਟਰਾਂਸਫਾਰਮਰ ਦੇ ਬੈਟਰੀ ਲਾ ਕੇ ਗੈਂਗ ਜਿਹੜਾ ਕਾਫੀ ਦੇਰ ਤੋਂ ਹਰਕਤ 'ਚ ਹੈ। ਇਹਨਾਂ ਨੇ ਬੀਤੀ ਰਾਤ ਦੀ ਰਾਤ 1:30 ਵਜੇ ਪੰਡੋਰੀ ਗੋਲਾ ਤਰਨ ਤਾਰਨ ਪਿੰਡ 'ਚ ਉੱਥੋਂ ਇਹਨਾਂ ਨੇ ਬੈਟਰੀ ਚੋਰੀ ਕੀਤੀ ਟਾਵਰ 'ਤੇ ਅਤੇ ਇਹ ਇੱਥੋਂ ਕ੍ਰੋਸ ਕਰ ਰਹੇ ਸੀ ਡੈਲਾ 'ਚ ਅਤੇ ਇੱਥੇ ਸਾਨੂੰ ਇਨਫੋਰਮੇਸ਼ਨ ਦੇ ਆਧਾਰ 'ਤੇ ਇਹ ਗੱਡੀ ਨੂੰ ਰੋਕਿਆ। ਸਟੀਮ ਕਾਰ ਆ ਉਹਦੇ 'ਚ ਸਾਨੂੰ ਕੁਝ ਬੈਟਰੀ ਉਹਦੇ 'ਚੋਂ ਬਰਾਮਦ ਹੋਈ ਅਤੇ ਇਹਨਾਂ ਦੀ ਪੁੱਛਗਿੱਛ ਕਰਕੇ ਅਤੇ ਬਚਿੱਤਰ ਸਿੰਘ ਸਾਬਕਾ ਸਰਪੰਚ ਆ ਬਾਲੀਆ ਮੱਝਪੁਰ ਉਹਦੇ ਘਰ ਤੋਂ ਰਿਕਵਰੀ ਕੀਤੀ ਬਾਕੀ ਅਤੇ ਇਹ ਹੁਣ 7 ਬੰਦਿਆਂ ਦੇ ਖਿਲਾਫ ਇਸ ਗੈਂਗ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ। ਜਦੋਂ ਇਹਨਾਂ ਦਾ ਪਿਛੋਕੜ ਦੇਖਿਆ ਗਿਆ ਤਾਂ ਕਾਫੀ ਪਰਚੇ ਅਜਿਹੇ ਪਹਿਲਾਂ ਵੀ ਇਹਨਾਂ ਦੇ ਦਰਜ ਸੀ ਅਤੇ 2-3 ਥਾਣਿਆਂ 'ਚੋਂ ਇਹਨਾਂ 'ਚ 2-3 ਬੰਦੇ ਭਗੌੜੇ ਵੀ ਸੀ ਅਤੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਬਰਾਮਦਗੀ ਕਰ ਲਈ ਹੈ। ਇਹਦੇ 'ਚ 20 ਵੱਡੇ ਟਾਵਰ ਦੇ ਜਿਹੜੇ ਹੈਗੇ ਮੋਬਾਈਲ ਟਾਵਰ ਅਲੱਗ ਅਲੱਗ ਕੰਪਨੀਆਂ ਦੇ ਉਹਨਾਂ ਦੇ 20 ਬੈਟਰੀ ਬਰਾਮਦ ਹੋ ਚੁੱਕੀ ਹੈ। ਸਟੀਮ ਕਾਰ ਹੈ, ਕਟਰ, ਕਾਫੀ ਇਹੋ ਜਿਹਾ ਸਾਜੋ ਸਮਾਨ ਜਿਹਦੇ ਨਾਲ ਇਹ ਬੈਟਰੀ ਲੁੱਟਦੇ ਸੀ ਉਹ ਬਰਾਮਦ ਹੋ ਚੁੱਕੀ। ਸਰ, ਹੋਰ ਵੀ ਕੋਈ ਮਾਮਲੇ ਇਹਨਾਂ ਦੇ ਦਰਜ ਹੈ ਪਹਿਲੇ? ਇਹਨਾਂ 'ਤੇ ਕਾਫੀ ਪਰਚੇ ਨੇ ਥਾਣਿਆਂ ਦੇ ਵਿੱਚ, ਜਿਵੇਂ ਤਰਨ ਤਾਰਨ ਥਾਣੇ ਦੇ ਵਿੱਚ, ਇੱਧਰ ਸਾਡੇ ਅੰਮ੍ਰਿਤਸਰ ਦਿਹਾਤੀ 'ਚ ਵੀ, ਅਤੇ ਇਹ ਭਗੌੜਾ ਸੀ ਗੈਂਗ ਕਾਫੀ ਦੇਰ ਤੋਂ ਗ੍ਰਿਫਤ 'ਚ ਨਹੀਂ ਆ ਰਿਹਾ ਅਤੇ ਰੋਜ਼ਾਨਾ ਹੀ ਅਜਿਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਜੋ ਇਹ ਗੈਂਗ ਨੂੰ ਫੜਿਆ ਗਿਆ ਅਤੇ ਬਰਾਮਦਗੀ ਇਹਨਾਂ ਤੋਂ ਕੀਤੀ ਗਈ। ਦੱਸਿਆ ਜਾ ਰਿਹਾ ਕਿ ਇੱਕ ਕੋਈ ਫਰਜ਼ੀ ਪੱਤਰਕਾਰ ਵੀ ਇਹਨਾਂ ਦਾ ਜਿਹੜਾ ਸਾਥ ਦੇ ਰਿਹਾ ਸੀ। ਜੇ ਇਹਦੇ ਵਿੱਚ ਜਿਹੜਾ ਸਮਾਨ ਬਚਿੱਤਰ ਸਿੰਘ ਸਾਬਕਾ ਸਰਪੰਚ ਦੇ ਘਰ ਸੀ ਬਰਾਮਦ ਹੋਇਆ ਸੀ, ਉਹ ਉਹਨਾਂ ਦੇ ਦੱਸਣ ਮੁਤਾਬਕ ਵੀ ਇਹ ਹੋਰ ਕਾਫੀ ਕਬਾੜੀਆਂ ਨੂੰ ਇਹ ਦਿੰਦੇ ਨੇ ਅਤੇ ਜੋ ਅੱਗੇ ਇਨਵੈਸਟੀਗੇਸ਼ਨ ਜਾਰੀ ਹੈ, ਜੇ ਕੋਈ ਹੋਰ ਸਾਹਮਣੇ ਆਏਗਾ ਤਾਂ ਬਿਲਕੁਲ ਕਾਨੂੰਨ ਦੇ ਮੁਤਾਬਕ ਉਹਦੇ ਖਿਲਾਫ਼ ਕਾਰਵਾਈ ਕੀਤੀ। ਹੁਣ ਕਿਹੜੀ ਧਾਰਾ ਦੇ ਅਗੇਂਸਟ ਜਿਹੜਾ ਪਰਚਾ ਜਿਹੜਾ ਵਾ ਦਰਜ ਕੀਤਾ? ਅਸੀਂ ਚੋਰੀ ਦਾ ਮਾਲ ਰਿਕਵਰ ਕਰਨ ਦਾ ਇਹ ਪਰਚਾ ਦਰਜ ਕਰ ਦਿੱਤਾ ਗਿਆ, ਅਸੀਂ ਕੋਰਟ 'ਚ ਪੇਸ਼ ਕਰਕੇ ਮਾਲ ਲਵਾਂਗੇ ਅਤੇ ਬਰੀਕੀ ਨਾਲ ਜਾਂਚ ਪੜਤਾਲ ਕਰਾਂਗੇ।